हाँ जी दोस्तों, की हाल चाल ने सब वधिया। ਇਹ ਵੀਡੀਓ ਹੈਗੀ ਆ ਵੀਰ ਜੀ ਈਜ਼ੀ ਫਲੋਟ ਦੀ। ਇਹਨੂੰ ਈਜ਼ੀ ਫਲੋਟ ਕਹਿੰਦੇ ਆ। ਕੰਕਰੀਟ ਪੈਣ ਤੋਂ ਬਾਅਦ ਸਾਰਾ ਕੁਝ ਹੋਣ ਤੋਂ ਬਾਅਦ ਆ ਲਾਸਟ 'ਚ ਵੱਜਦਾ ਹੁੰਦਾ ਈਜ਼ੀ ਫਿਨਿਸ਼ਿੰਗ ਦੇਣ ਲਈ। ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਹੋਰ ਵੀਡੀਓ ਤੁਹਾਡੇ ਲਈ ਲੈ ਕੇ